ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾ ਲਿਵਤਾਰ। ਖਾਲੀ ਚੁੱਪ ਰਹਿਣ ਨਾਲ ਮਨ ਚੁੱਪ ਨਹੀਂ ਕਰ ਸਕਦਾ। ਇਹ ਤਰੀਕਾ ਵਿਅਰਥ ਹੈ। ਇਸ ਤਰ੍ਹਾਂ ਲਿਵ ਨਹੀਂ ਲੱਗ ਸਕਦੀ। ਮੋਨੀ ਵਿਗੁਤਾ ਕਿਉਂ ਜਾਗੇ ਗੁਰ ਬਿਨ ਸੂਤਾ। ਆਸਾ ਦੀ ਵਾਰ। ਦੂਸਰਾ ਤਰੀਕਾ ਸੰਸਾਰ ਤੋਂ ਛੁਟਕਾਰੇ ਦਾ ਚੁੱਪ ਕਰ ਜਾਣਾ, ਮੌਨ ਧਾਰ ਕਰ ਲੈਣਾ ਵੀ ਮਨਮਤ ਦੀ ਹੀ ਕਾਢ ਹੈ। ਉਹਨਾਂ ਦਾ ਖਿਆਲ ਸੀ ਕਿ ਜੋ ਸੰਕਲਪ ਸਾਡੇ ਅੰਦਰ ਪੈਦਾ ਹੁੰਦੇ ਹਨ ਉਹਨਾਂ ਨੂੰ ਅਸੀਂ ਬੋਲ ਕੇ ਪ੍ਰਗਟ ਕਰਦੇ ਹਾਂ, ਪਰ ਜੇ ਬੋਲਣਾ ਹੀ ਬੰਦ ਕਰ ਦਿੱਤਾ ਜਾਵੇ ਤਾਂ ਮਨ ਵਿੱਚ ਉਪਜਿਆ ਸੰਕਲਪ ਮਨ ਵਿੱਚ ਹੀ ਸਮਾਪਤ ਹੋ ਜਾਵੇਗਾ। ਇਸ ਤਰੀਕੇ ਨਾਲ ਹੌਲੀ ਹੌਲੀ ਸੰਕਲਪ ਪੈਦਾ ਹੋਣੇ ਬੰਦ ਹੋ ਜਾਣਗੇ। ਪਰ ਕਈ ਵਾਰ ਜਿੱਥੇ ਬੋਲਣਾ ਬਹੁਤ ਜ਼ਰੂਰੀ ਹੋ ਜਾਂਦਾ ਹੈ, ਜਿੱਥੇ ਪਿਆਸ ਲੱਗਣ ਤੋਂ ਪਾਣੀ ਮੰਗਣਾ ਜਾਂ ਕਿਸੇ ਹੋਰ ਸਰੀਰਕ ਲੋੜ ਨੂੰ ਪੂਰਾ ਕਰਨ ਲਈ ਇੱਛਾ ਨੂੰ ਜ਼ਾਹਰ ਕਰਨ ਲਈ, ਉਸ ਵੇਲੇ ਮੂੰਹ ਨਾਲ ਬੋਲਣ ਦੀ ਬਜਾਏ ਲਿਖ ਕੇ ਜਾਂ ਇਸ਼ਾਰੇ ਨਾਲ ਸਮਝਾਉਣ ਦੇ ਯਤਨ ਕੀਤੇ ਜਾਣੇ ਜ਼ਰੂਰੀ ਹੋ ਜਾਂਦੇ ਸਨ। ਸੋ ਸੰਕਲਪ ਤਾਂ ਉੱਠਦੇ ਰਹੇ, ਸਿਰਫ ਪ੍ਰਗਟ ਕਰਨ ਦਾ ਤਰੀਕਾ ਹੀ ਬਦਲਿਆ। ਇਸ ਲਈ ਇਹ ਮਨ ਦੀ ਕਾਢ ਵੀ ਸੱਚ ਦੀ ਕਸਵੱਟੀ 'ਤੇ ਪੂਰੀ ਨਾ ਉਤਰੀ, ਸਗੋਂ ਗਲਤ ਹੀ ਸਿੱਧ ਹੋਈ। ਇਸ ਤਰ੍ਹਾਂ ਲੋਕਾਂ ਨੇ 12-12 ਸਾਲ, 24-24 ਸਾਲ ਜਾਂ ਇਸ ਤੋਂ ਵੀ ਵੱਧ ਉਮਰ ਭਰ ਮੌਨ ਧਾਰੀ ਰੱਖਿਆ, ਤਾਂ ਵੀ ਉਹਨਾਂ ਦੇ ਮਨ ਦੇ ਫੁਰਨੇ ਜਿਉਂ ਦੇ ਤਿਉਂ ਹੀ ਚੱਲਦੇ ਰਹੇ। ਉਲਟਾ ਨੁਕਸਾਨ ਇਹ ਹੋਇਆ ਕਿ ਆਪਸ ਵਿੱਚ ਮਿਲ ਬੈਠ ਕੇ ਜਾਂ ਆਪ ਤੋਂ ਸਿਆਣਪ ਪਾਸੋਂ ਪੁੱਛਗਿੱਛ ਕਰਕੇ ਗਿਆਨ ਦੀ ਪ੍ਰਾਪਤੀ ਦਾ ਮਾਰਗ ਹੀ ਬੰਦ ਕਰ ਲਿਆ। ਸੰਗਤ ਦਾ ਕੋਈ ਅਰਥ ਹੀ ਨਾ ਰਿਹਾ। ਇਸ ਲਈ ਉਹਨਾਂ ਲੋਕਾਂ ਵੱਲ ਇਸ਼ਾਰਾ ਕਰਦੇ ਸਤਿਗੁਰੂ ਜੀ ਇਹ ਕਹਿ ਰਹੇ ਹਨ, ਇਸ ਧਾਰਨਾ ਨੂੰ ਗਲਤ ਦੱਸ ਰਹੇ ਹਨ ਜਾਂ ਵਿਅਰਥ ਦੱਸਦੇ ਹਨ ਕਿ ਕੇਵਲ ਮੂੰਹ ਦੇ ਚੁੱਪ ਕਰਨ ਨਾਲ ਜਾਂ ਬੋਲਣਾ ਬੰਦ ਕਰਨ ਨਾਲ ਮਨ ਚੁੱਪ ਕਰ ਜਾਏ, ਜੈਸਾ ਕਿ ਨਾ ਹੁੰਦਾ ਹੈ ਤੇ ਨਾ ਹੀ ਹੋ ਸਕਦਾ ਹੈ। ਤਾਂ ਫਿਰ ਇਹ ਤਾਂ ਬਹੁਤ ਸਖੈਨ ਤਰੀਕਾ ਹੈ ਇੱਕ ਮਨ ਇੱਕ ਚਿੱਤ ਹੋਣ ਦਾ। ਤਾਂ ਤੇ ਮੈਂ ਵੀ ਕਿਉਂ ਨਾ ਇਹ ਤਰੀਕਾ ਅਪਣਾ ਲੈਂਦਾ। ਪਰ ਜਦੋਂ ਮੈਂ ਇਹ ਦੇਖਦਾ ਹਾਂ ਕਿ ਨਾ ਬੋਲਣ ਨਾਲ ਜਾਂ ਚੁੱਪ ਧਾਰਨ ਨਾਲ ਇਹ ਸੰਭਵ ਹੀ ਨਹੀਂ, ਮਨ ਚੁੱਪ ਹੋ ਜਾਏ, ਤਾਂ ਫਿਰ ਇਸ ਦਾ ਲਾਭ ਕੀ। ਹੁਣ ਇਹਨਾਂ ਪੁਰਾਣੇ ਦੋਹਾਂ ਤਰੀਕਿਆਂ ਵਿੱਚੋਂ ਕੋਈ ਵੀ ਤਰੀਕਾ ਕਾਰਗਰ ਨਹੀਂ ਹੈ ਜੋ ਜੀਵ ਦਾ ਪਰਮੇਸ਼ਰ ਨਾਲ ਮਿਲਾਪ ਕਰਾ ਦੇਵੇ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਭਾਵ ਕਿ ਜੇ ਕਿਸੇ ਇੱਕ ਵਿਅਕਤੀ ਦੀ ਵੀ ਜੇ ਭੁੱਖ ਪੂਰੀ ਕਰਨੀ ਹੋਵੇ ਤਾਂ ਉਸ ਨੂੰ ਭਾਵੇਂ ਸਾਰੇ ਸੰਸਾਰ ਜਾਂ ਜਿੰਨੇ ਉਦੋਂ ਵੀ ਵੱਧ ਤੋਂ ਵੱਧ ਪਦਾਰਥ ਦਿੱਤੇ ਜਾਣ ਤਾਂ ਵੀ ਉਹਦੀ ਭੁੱਖ ਖਤਮ ਨਹੀਂ ਹੋ ਸਕਦੀ। ਗੁਰਬਾਣੀ ਦਾ ਵਾਕ ਹੈ, ਬਿਨ ਸੰਤੋਖ ਨਹੀਂ ਕੋ ਰਾਜੈ, ਨਾਨਕ ਭੁੱਖਾ ਤਾਂ ਰੱਜੇ ਜਾਂ ਗੁਣ ਕੈ ਗੁਣੀ ਸਮਾਏ। ਜਪ ਤਪ ਕਰਕੇ ਰਿੱਧ ਸਿੱਧ ਪ੍ਰਾਪਤ ਕਰਨ ਦਾ ਤਰੀਕਾ ਖੰਡਨ ਕਰਦੇ ਹੋਏ ਸਤਿਗੁਰੂ ਜੀ ਰਿੱਧ ਸਿੱਧ ਇਸ਼ਕ ਲੋਕਾਂ ਦੀ ਤੁਲਨਾ ਉਹਨਾਂ ਸੰਸਾਰੀ ਲੋਕਾਂ ਨਾਲ ਕਰਦੇ ਹਨ ਜਿਨ੍ਹਾਂ ਅੰਦਰ ਮਾਇਆ ਦੀ ਭੁੱਖ ਵਿਆਪਤ ਹੈ। ਕਿਉਂਕਿ ਰਿੱਧ ਸਿੱਧ ਦਾ ਅਰਥ ਉਹੀ ਸਿੱਧੀ ਹੈ ਜਿਸ ਨਾਲ ਕੇਵਲ ਰਿੱਧੀ ਹੀ ਪ੍ਰਾਪਤ ਹੋ ਸਕਦੀ ਹੈ। ਕੇਵਲ ਐਸਾ ਗਿਆਨ ਹੀ ਹਾਸਲ ਕੀਤਾ ਜਾਂਦਾ ਹੈ ਜਿਸ ਦੀ ਦੁਰਵਰਤੋਂ ਕਰਕੇ ਸੰਸਾਰੀ ਲੋਕਾਂ ਦੀ ਮਾਇਆ 'ਤੇ ਕਬਜ਼ਾ ਕੀਤਾ ਜਾ ਸਕੇ। ਇਹ ਲੋਕ ਬਗਲੇ ਦੀ ਤਰ੍ਹਾਂ ਸਮਾਧੀ ਲਾਉਂਦੇ ਹਨ ਜਾਂ ਮਾਲਾ ਫੇਰਦੇ ਹਨ। ਭਾਵ ਇਹ ਦੋਵੇਂ ਤਰੀਕੇ ਵੱਖਰੇ ਵੱਖਰੇ ਹਨ। ਕਹਿਣ ਦਾ ਭਾਵ ਇਹ ਕਿ ਜਿਹੜੇ ਲੋਕ ਮਾਲਾ ਫੇਰਦੇ ਹਨ ਉਹ ਹਰ ਮਣਕੇ ਨਾਲ ਕੁਛ ਜਾਪ ਦਾ ਉਚਾਰਨ ਵੀ ਕਰਦੇ ਹਨ। ਇਹ ਜਾਪ ਗੁਪਤ ਵੀ ਕਈ ਵਾਰੀ ਕੀਤਾ ਜਾਂਦਾ ਹੈ। ਗੁਪਤ ਤੋਂ ਭਾਵ ਬੋਲਣ ਤੋਂ ਬਿਨਾਂ ਦਾ ਹੋ ਸਕਦਾ ਹੈ। ਕਿਸੇ ਮੰਤਰ ਨੂੰ ਵਾਰ-ਵਾਰ ਰੱਟ ਕੇ ਇਸ ਰਟਣਯੋਗ ਕਿਰਿਆ ਨੂੰ ਹੀ ਮੁਕਤੀ ਦਾ ਮਾਰਗ ਮੰਨ ਲੈਂਦੇ ਹਨ। ਦੂਸਰਾ ਯੋਗ ਧਿਆਨ ਜਾਂ ਸਮਾਧੀ ਰਾਹੀਂ ਕਿਸੇ ਵਸਤੂ ਦਾ ਧਿਆਨ ਧਾਰ ਕੇ ਉਸ ਨਾਲ ਇੱਕਮਿਕ ਜਾਂ ਉਸਦਾ ਰੂਪ ਹੋ ਜਾਣ ਦੀ ਪ੍ਰਕਿਰਿਆ ਹੈ। ਇਹ ਲੋਕ ਸੁਰਤ ਨੂੰ ਟਿਕਾਉਣ ਦੀ ਗੱਲ ਕਰਦੇ ਹਨ। ਇਹਨਾਂ ਦੋਨਾਂ ਤਰੀਕਿਆਂ ਵਿੱਚ ਗਿਆਨ ਦੇ ਪੈਦਾ ਹੋਣ ਦੀ ਗੱਲ ਤੋਂ ਇਨਕਾਰ ਤਾਂ ਨਹੀਂ ਕੀਤਾ ਗਿਆ, ਪਰ ਇਹ ਲੋਕ ਮੰਨਦੇ ਹਨ ਕਿ ਗਿਆਨ ਆਪੇ ਹੀ ਪੈਦਾ ਹੋ ਜਾਂਦਾ ਹੈ। ਜੋ ਉਪਰੋਕਤ ਗੱਲਾਂ ਨੂੰ ਚੰਗੀ ਤਰ੍ਹਾਂ ਸਮਝਣਾ ਹੋਵੇ ਤਾਂ ਇਹ ਕਹਿਣਾ ਪਵੇਗਾ ਕਿ ਦੋਵਾਂ ਤਰੀਕਿਆਂ ਦੇ ਧਾਰਨੀ ਇਹ ਗੱਲ ਤਾਂ ਮੰਨਦੇ ਨੇ ਕਿ ਗਿਆਨ ਪੈਦਾ ਹੋਏ ਬਿਨਾਂ ਛੁਟਕਾਰਾ ਨਹੀਂ ਹੈ, ਪਰ ਗਿਆਨ ਕੇਵਲ ਮਾਲਾ ਫੇਰਨ ਨਾਲ ਆਪਣੇ ਆਪ ਪੈਦਾ ਹੋ ਜਾਂਦਾ ਹੈ ਜਾਂ ਸਮਾਧੀ ਲਾਉਣ ਨਾਲ ਇੱਕ ਐਸੀ ਅਵਸਥਾ ਆ ਜਾਂਦੀ ਹੈ ਜਿੱਥੇ ਗਿਆਨ ਆਪਣੇ ਆਪ ਹੀ ਹੋ ਜਾਂਦਾ ਹੈ। ਹੁਣ ਪਹਿਲੀ ਗੱਲ ਤਾਂ ਇਹ ਕਿ ਪਰਮੇਸ਼ਰ ਨਾਲ ਇੱਕਮਿਕ ਹੋਣ ਤੋਂ ਪਹਿਲਾਂ ਮਾਇਆ ਦੇ ਮੋਹ ਵਾਲੀ ਸੋਚ ਜਾਂ ਮਾਇਆ ਦੇ ਮੋਹ ਨੂੰ ਤਿਆਗਣਾ ਅਤੀ ਜ਼ਰੂਰੀ ਹੈ। ਇਹ ਪਹਿਲੀ ਸ਼ਰਤ ਹੈ। ਭਗਤ ਕਬੀਰ ਜੀ ਦਾ ਵੀ ਗੁਰਵਾਕ ਹੈ, ਰਾਮ ਪਦਾਰਥ ਪਾਈਏ ਪਹਿਲੇ ਤਜੇ ਸਰੀਰ। ਸੋ ਮਾਇਆ ਦੇ ਤਿਆਗ ਤੋਂ ਬਿਨਾਂ ਭਾਵ ਰਿੱਧ ਸਿੱਧ ਦੇ ਤਿਆਗ ਤੋਂ ਬਿਨਾਂ ਅਭੇਦ ਹੋਣਾ ਜਾਂ ਪਰਮੇਸ਼ਰ ਵਿੱਚ ਲੀਨ ਹੋਣ ਦੀ ਗੱਲ ਸੋਚਣੀ ਹੀ ਆਪਣੇ ਆਪ ਵਿੱਚ ਵੱਡੀ ਮੂਰਖਤਾ ਹੈ।
ਜਿਹੜੇ ਆਦਮੀ ਰਿੱਧ ਸਿੱਧ ਨਾਲ ਚਿੰਬੜਿਆ ਹੋਇਆ ਹੋਵੇ ਜਾਂ ਚਿੰਬੜਿਆ ਰਹਿਣਾ ਚਾਹੁੰਦਾ ਹੋਵੇ, ਮੁਕਤੀ ਦੀ ਪ੍ਰਾਪਤੀ ਲਈ ਸੋਚਦਾ ਹੋਵੇ, ਤਾਂ ਉਸ ਤੋਂ ਵੱਡਾ ਮੂਰਖ ਸੰਸਾਰ ਵਿੱਚ ਕੋਈ ਹੋ ਹੀ ਨਹੀਂ ਸਕਦਾ। ਕਿਉਂਕਿ ਜਿੰਨਾ ਚਿਰ ਜੀਵ ਮਨ ਮਾਇਆ ਵਿੱਚ ਰਚ ਮਿਚ ਰਿਹਾ ਹੈ, ਉਨਾ ਚਿਰ ਉਹ ਖੋਟਾ ਹੀ ਹੈ, ਖਰਾ ਨਹੀਂ ਹੈ। ਜਿੰਨਾ ਚਿਰ ਉਹ ਖੋਟਾ ਹੈ, ਉਨਾ ਚਿਰ ਉਹ ਖਜ਼ਾਨੇ ਵਿੱਚ ਨਹੀਂ ਪੈ ਸਕਦਾ। ਖਰੇ ਖਜ਼ਾਨੇ ਪਾਇਨ, ਖੋਟੀਆਂ ਸੁੱਟੀਏ ਬਾਰ-ਬਾਰ। ਪਰ ਉਸ ਦੇ ਅੰਦਰ ਅਜੇ ਮਾਇਆ ਦੀ ਭੁੱਖ ਕਾਇਮ ਹੈ। ਨਾਮ ਦੀ ਭੁੱਖ ਤਾਂ ਉਸ ਦੇ ਅੰਦਰ ਅਜੇ ਪੈਦਾ ਹੀ ਨਹੀਂ ਹੋਈ। ਅਜੇ ਤਾਂ ਉਹ ਮਾਇਆਧਾਰੀ ਹੈ। ਮਾਇਆਧਾਰੀ ਤਾਂ ਅੰਨਾ ਬੋਲਾ ਹੁੰਦਾ ਹੈ। ਇਹ ਦੋਖ ਤਾਂ ਉਸਦੇ ਗੁਰ ਉਪਦੇਸ਼ ਗ੍ਰਹਿਣ ਕਰਨ ਤੋਂ ਬਾਅਦ ਹੀ ਕੱਟਿਆ ਜਾਣਾ ਹੈ। ਇਸ ਲਈ ਸਤਿਗੁਰੂ ਜੀ ਉਹਨਾਂ ਲੋਕਾਂ ਨੂੰ ਭੁੱਖਾ ਆਖਦੇ ਹਨ। ਇਹ ਕਹਿੰਦੇ ਹਨ ਕਿ ਜੇ ਮਨ ਭੁੱਖਾ ਹੋਵੇ ਤਾਂ ਪਦਾਰਥਾਂ ਨਾਲ ਰੱਜ ਹੀ ਨਹੀਂ ਸਕਦਾ, ਭਾਵੇਂ ਸਾਰੀ ਸ੍ਰਿਸ਼ਟੀ ਦੇ ਪਦਾਰਥ ਵੀ ਉਸ ਕੋਲ ਕਿਉਂ ਨਾ ਹੋ ਜਾਣ। ਜਿਵੇਂ ਅੱਗ ਲੱਗਣ ਉੱਤੇ ਇੰਧਣ ਪਾਉਣ ਨਾਲ ਅੱਗ ਦੀ ਭੁੱਖ ਮਿਟਣ ਦੀ ਬਜਾਏ ਹੋਰ ਪ੍ਰਚੰਡ ਹੁੰਦੀ ਹੈ, ਵੱਧਦੀ ਜਾਂਦੀ ਹੈ, ਠੀਕ ਇਸੇ ਤਰੀਕੇ ਨਾਲ ਜਿੰਨੇ ਜ਼ਿਆਦਾ ਮਾਇਆ ਦੇ ਪਦਾਰਥ ਮਾਇਆ ਧੋਰੇ ਕੋਲ ਹੁੰਦੇ ਹਨ, ਉਨਾ ਹੀ ਉਸ ਦੇ ਅੰਦਰ ਭੁੱਖ ਹੋਰ ਪਦਾਰਥਾਂ ਨੂੰ ਪ੍ਰਾਪਤ ਕਰਨ ਲਈ ਵੱਧਦੀ ਹੈ। ਬਿਨ ਸੰਤੋਖ ਨਹੀਂ ਕੋ ਰਾਜੇ, ਸੁਪਨ ਮਨੋਰਥ ਬਿਰਥੇ ਸਭ ਕਾਜੇ। ਭੁੱਖ ਤਾਂ ਕੇਵਲ ਸੰਤੋਖ ਨਾਲ ਮਿਟ ਸਕਦੀ, ਜੋ ਕਿ ਮਾਇਆ ਤੋਂ ਪਰੇ ਪਾਰਬ੍ਰਹਮ ਤੋਂ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ, ਭਾਵ ਹੁਕਮ ਤੋਂ। ਮਾਇਆ ਦੇ ਅੰਦਰ ਸੰਤੋਖ ਨਾਮ ਦੀ ਕੋਈ ਚੀਜ਼ ਕਿਧਰੇ ਵੀ ਦਿਖਾਈ ਨਹੀਂ ਦਿੰਦੀ। ਇਸੇ ਲਈ ਗੁਰਬਾਣੀ ਨੂੰ ਸਤ ਸੰਤੋਖ ਦੀ ਵਿਚਾਰ ਮੰਨਿਆ ਗਿਆ ਹੈ। ਗੁਰ ਸ਼ਬਦ ਭਾਵ ਉਪਦੇਸ਼ ਤੋਂ ਬਿਨਾਂ ਧੁਰ ਕੀ ਬਾਣੀ ਭਾਵ ਰੱਬੀ ਬਾਣੀ ਤੋਂ ਬਿਨਾਂ ਸੰਤੋਖ ਦੀ ਪ੍ਰਾਪਤੀ ਕਿਧਰੋਂ ਵੀ ਸੰਭਵ ਨਹੀਂ ਹੈ। ਇਹ ਸੰਤੋਖ ਹੀ ਕੇਵਲ ਸੰਸਾਰਕ ਮਾਇਆ ਦੀ ਭੁੱਖ ਦਾ ਇਲਾਜ ਹੈ। ਗੁਰਵਾਕ ਹੈ, ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸਤ ਬਹਾਲੇ ਪਾਸ। ਭਾਵ ਕਿ ਜਿੰਨਾ ਚਿਰ ਸੱਚ ਦੀ ਅੰਦਰ ਇੱਛਾ ਨਹੀਂ ਹੈ, ਉਨਾ ਚਿਰ ਹੁਕਮ ਜਾਂ ਪਰਮੇਸ਼ਰ ਇਹਨੂੰ ਆਪਣੇ ਕੋਲ ਬਿਠਾਲ ਕੇ ਇਹਨੂੰ ਗਿਆਨ ਨਹੀਂ ਦਿੰਦਾ। ਕਿਉਂਕਿ ਇਹਦੀਆਂ ਇੱਛਾਵਾਂ ਤਾਂ ਬਾਹਰ ਮੁਖੀਆਂ, ਪਰ ਇਹ ਸੱਚ ਇਹਦੇ ਅੰਦਰ ਹੈ। ਪਰ ਇਹ ਜਿੰਨਾ ਚਿਰ ਇਹ ਬਾਹਰ ਮੁਖੀ ਹੈ ਤਾਂ ਇਹਨੂੰ ਆਪਣੇ ਅੰਦਰ ਦਾ ਹੀ ਪਤਾ ਨਹੀਂ ਹੈਗਾ। ਕਿਉਂਕਿ ਗੁਰਬਾਣੀ ਦਾ ਗੁਰਵਾਕ ਹੈ, ਅੰਤਰ ਘੂਟਾ ਅੰਮ੍ਰਿਤ ਭਰਿਆ, ਸ਼ਬਦ ਕੜ ਪੀਏ ਪਨਹਾਰੀ। ਸੁਖਮਨੀ ਸਾਹਿਬ ਵਿੱਚ ਵੀ ਗੁਰਵਾਕ ਹੈ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇਸ ਕਾ ਵਿਸਰਾਮ। ਪਰ ਇਹਦਾ ਧਿਆਨ ਬਾਹਰ ਮੁਖੀ ਹੋਣ ਕਰਕੇ ਇਹ ਖਜ਼ਾਨਿਆਂ ਤੋਂ ਦੂਰ ਰਹਿੰਦਾ ਹੈ। ਇਸ ਲਈ ਇਸ ਨੂੰ ਸੱਚ ਦੀ ਪ੍ਰਾਪਤੀ ਜਾਂ ਆਪਣੇ ਆਤਮ ਗਿਆਨ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸਹਿਸ ਸਿਆਣਪਾ ਲੱਖ ਹੋਇ, ਤਾਂ ਇੱਕ ਨਾ ਚੱਲੈ ਨਾਲ। ਇਹ ਮਨ ਚੰਚਲਾ ਚਿਤਰਾਈ ਕਿਨ ਨਾ ਪਾਇਆ। ਆਨੰਦ ਸਾਹਿਬ। ਇਸ ਤੋਂ ਭਾਵ ਹੈ ਕਿ ਸੰਸਾਰ ਦੇ ਗਿਆਨ ਜਿਨ੍ਹਾਂ ਦਾ ਸੰਬੰਧ ਸਰੀਰ ਨਾਲ ਜਾਂ ਸ੍ਰਿਸ਼ਟੀ ਨਾਲ ਹੀ ਹੋਵੇ, ਭਾਵੇਂ ਕਿੰਨੀ ਪ੍ਰਕਾਰ ਦੇ ਗਿਆਨ ਵੀ ਕੋਈ ਕਿਉਂ ਨਾ ਹਾਸਲ ਕਰ ਲਵੇ, ਉਹ ਸਰੀਰ ਦੇ ਨਾਸ ਹੋਣ ਨਾਲ ਹੀ ਨਾਸ ਹੋ ਜਾਂਦਾ ਹੈ। ਕਿਉਂਕਿ ਮਾਇਆ ਨਾਸਵੰਤ ਹੈ। ਮਾਇਆਧਾਰੀ ਬੁੱਧੀ ਜਿਸ ਵਿੱਚ ਇਹ ਗਿਆਨ ਹੁੰਦਾ ਹੈ, ਸਰੀਰ ਦੇ ਨਾਲ ਹੀ ਨਸ਼ਟ ਹੋ ਜਾਂਦਾ ਹੈ। ਗੁਰਬਾਣੀ ਦਾ ਵਾਕ ਹੈ, ਸਭੇ ਬੁੱਧੀ ਜਾਲਿਨ ਇੱਕ ਰਹੇ ਤਤ ਗਿਆਨ। ਜੰਮਣ ਤੇ ਮਰਨ ਦੀ ਪ੍ਰਕਿਰਿਆ ਹੀ ਉਦੋਂ ਤੱਕ ਚੱਲਦੀ ਹੈ ਜਦੋਂ ਤੱਕ ਇਹ ਬੁੱਧੀ ਨਾਸ਼ਵੰਤ ਹੈ। ਜਦੋਂ ਇਹ ਬੁੱਧੀ ਬ੍ਰਹਮ ਗਿਆਨ ਪ੍ਰਾਪਤ ਕਰ ਲਵੇ, ਜਿਹੜਾ ਕਿ ਨਾਸ ਰਹਿਤ ਹੈ, ਉਸ ਤੋਂ ਪਿੱਛੋਂ ਇਹ ਬੁੱਧੀ ਨਾਸ ਰਹਿਤ ਹੋ ਜਾਂਦੀ ਹੈ, ਅਮਰ ਹੋ ਜਾਂਦੀ ਹੈ। ਸੁਖਮਨੀ ਸਾਹਿਬ ਵਿੱਚ ਫਰਮਾਨ ਹੈ, ਅੰਤਰ ਹੋਏ ਗਿਆਨ ਪ੍ਰਗਾਸ, ਉਸ ਸਥਾਨ ਕਾ ਨਾਹੀ ਵਿਨਾਸ਼। ਹੁਣ ਇਹ ਬੁੱਧੀ ਪਹਿਲਾਂ ਵਾਲੀ ਨਹੀਂ ਰਹੀ, ਇਹ ਤਾਂ ਪਰਮੇਸ਼ਰ ਦੀ ਆਪਣੀ ਬੁੱਧੀ ਰੂਪ ਹੀ ਬਣ ਗਈ, ਜੋ ਕਿ ਪਰਮੇਸ਼ਰ ਦਾ ਆਪਣਾ ਹੀ ਰੂਪ ਹੈ। ਇਹ ਸਮਾਚਰੀ ਬੁੱਧੀ। ਪਰ ਦੂਜੇ ਪਾਸੇ ਕੋਈ ਆਦਮੀ ਭਾਵੇਂ ਹਜ਼ਾਰਾਂ ਕਿ ਲੱਖਾਂ ਪ੍ਰਕਾਰ ਦੇ ਦੁਨਿਆਵੀ ਗਿਆਨ ਸਿਆਣਪਾਂ ਵੀ ਕਿਉਂ ਨਾ ਆਪਣੇ ਅੰਦਰ ਪੈਦਾ ਕਰ ਲਵੇ, ਉਹਨਾਂ ਵਿੱਚੋਂ ਇੱਕ ਵੀ ਸਿਆਣਪ ਉਸਦੇ ਨਾਲ ਜਾਣ ਵਾਲੀ ਨਹੀਂ। ਕਿਉਂਕਿ ਸਰੀਰ ਦਾ ਨਾਸ਼ ਹੋਣਾ, ਇਹ ਸਾਰੇ ਗਿਆਨ ਦਾ ਨਾਸ਼ ਹੋ ਜਾਂਦਾ ਹੈ। ਮ੍ਰਿਤੂ ਹੋਣ ਜਾਂ ਸਰੀਰ ਛੱਡਣ ਦੇ ਵਕਤ ਜਿਸ ਬੁੱਧੀ ਵਿੱਚ ਅੰਧਕਾਰ ਛਾ ਜਾਵੇ ਤਾਂ ਭੈਭੀਤ ਹੋ ਜਾਵੇ, ਤਾਂ ਉਹ ਬੁੱਧੀ ਨਾਸ ਹੋ ਜਾਂਦੀ ਹੈ। ਦੁਨੀਆ ਦਾ ਕੋਈ ਵੀ ਗਿਆਨ ਐਸਾ ਨਹੀਂ ਜਿਸ ਨਾਲ ਮੌਤ ਦਾ ਭੈ ਕੱਟਿਆ ਜਾ ਸਕੇ। ਅੰਤ ਸਮੇਂ ਬੁੱਧੀ ਭੈਭੀਤ ਹੋ ਜਾਂਦੀ ਹੈ ਅਤੇ ਉਹ ਭੈ ਹੀ ਅੰਧਕਾਰ ਦਾ ਰੂਪ ਧਾਰਨ ਕਰਦਾ ਹੈ। ਬਚਣ ਦਾ ਤਾਂ ਕੋਈ ਵੀ ਯਤਨ ਦਿਖਾਈ ਨਹੀਂ ਦਿੰਦਾ। ਸਰੀਰ ਦਾ ਮੋਹ ਇੰਨਾ ਪ੍ਰਬਲ ਹੈ ਕਿ ਮਨ ਕਦਾਚਿਤ ਵੀ ਇਸ ਨੂੰ ਛੱਡਣਾ ਨਹੀਂ ਚਾਹੁੰਦਾ। ਇਹ ਤਾਂ ਕੇਵਲ ਸਤਿਗੁਰ ਹੀ ਆਪਣੇ ਉਪਦੇਸ਼ ਰਾਹੀਂ ਜੀਵ ਨੂੰ ਆਤਮ ਗਿਆਨ ਬਖਸ਼ ਕੇ ਸਰੀਰ ਵਿੱਚ ਰਹਿੰਦੇ ਹੋਏ ਹੀ ਸਰੀਰ ਨਾਲੋਂ ਅਲੱਗ ਕਰਕੇ ਦਿਖਾ ਦਿੰਦੇ ਹਨ ਅਤੇ ਇਸ ਦੇ ਨਿੱਜ ਸਰੂਪ ਵਿੱਚ ਅਭੇਦ ਕਰ ਦਿੰਦੇ ਹਨ। ਮੌਤ ਦਾ ਭਰਮ ਦੂਰ ਹੋ ਜਾਣ ਕਰਕੇ ਅਭੈ ਪਦ, ਨਿਰਭੈ ਪਦ ਦੀ ਪ੍ਰਾਪਤੀ ਹੋ ਜਾਂਦੀ ਹੈ। ਅਸਲ ਵਿੱਚ ਤਾਂ ਸਦ ਜੀਵਨ ਦੀ ਪ੍ਰਾਪਤੀ ਹੀ ਹੁਣ ਹੋਈ ਹੈ। ਹੁਣ ਤੱਕ ਭਾਵੇਂ ਇਹ ਜੀਵ ਕਦੇ ਨਹੀਂ ਮਰਿਆ,
ਅਤੇ ਨਾ ਹੀ ਇਹ ਮਰ ਸਕਦਾ ਹੈ। ਕੇਵਲ ਸਰੀਰ ਚੋਲਾ ਬਦਲਣ ਵੇਲੇ ਅਗਿਆਨਤਾ ਤੋਂ ਪੈਦਾ ਹੋਏ ਭੈ ਕਾਰਨ ਹੀ ਸਰੀਰ ਰੂਪੀ ਨਵਾਂ ਚੋਲਾ ਧਾਰਨ ਕਰਨ ਵੇਲੇ ਇਹ ਡਰਦਾ ਰਿਹਾ ਹੈ, ਭੈਭੀਤ ਹੁੰਦਾ ਰਿਹਾ ਹੈ, ਜੋ ਕਿ ਉਸ ਵੇਲੇ ਮਰਨਾ ਸਮਝਣਾ ਜਾਂ ਮਰਨ ਤੋਂ ਡਰਨਾ ਵੀ ਇਸਦੀ ਅਗਿਆਨਤਾ ਹੀ ਹੈ। ਹੁਣ ਗਿਆਨ ਪ੍ਰਗਟ ਹੋਣ ਤੋਂ ਬਾਅਦ ਜਿੱਥੇ ਇਹ ਸਮਝ ਆ ਗਈ ਕਿ ਨਹਿ ਕਿਛ ਜਨਮੇ ਨਹਿ ਕਿਛ ਮਰੇ, ਆਪਨ ਚਲਤ ਆਪ ਹੀ ਕਰੇ, ਤਾਂ ਮਰਨ ਦਾ ਭੈ ਖਤਮ ਹੀ ਹੋ ਗਿਆ। ਮਰਨ ਦਾ ਭਰਮ ਤਾਂ ਟੁੱਟ ਗਿਆ ਅਤੇ ਨਾਲ ਹੀ ਅੱਗੇ ਜਨਮ ਲੈਣਾ ਵੀ ਬੰਦ ਹੋ ਗਿਆ। ਗੁਰਬਾਣੀ ਦਾ ਵਾਕ ਹੈ, ਜਨਮ ਮਰਨ ਕਾ ਭਰਮ ਗਿਆ, ਗੋਬਿੰਦ ਲਿਵ ਲਾਗੀ, ਜੀਵਤ ਸੁਨ ਸਮਾਨਿਆ, ਗੁਰ ਸਾਖੀ ਜਾਗੀ। ਕਿਉਂਕਿ ਜੰਮਣ ਮਰਨ ਦਾ ਤਾਂ ਇਹਨੂੰ ਭਰਮ ਸੀ, ਪਰ ਜਦੋਂ ਗੁਰੂ ਦੇ ਗਿਆਨ ਦਾ, ਗੁਰੂ ਦੇ ਉਪਦੇਸ਼ ਦੀ ਸਿੱਖਿਆ ਦੇ ਅੰਦਰ ਜਾਗਦੀ ਹੈ ਤਾਂ ਇਹਨੂੰ ਸਮਝ ਪੈ ਜਾਂਦੀ ਹੈ ਕਿ ਕੁਛ ਮਰਦਾ ਤਾਂ ਹੈ ਨਹੀਂ, ਸਿਰਫ ਜੇ ਮਰਦੀ ਤਾਂ ਸਿਰਫ ਅਗਿਆਨਤਾ ਹੈ, ਅਗਿਆਨਤਾ ਹੀ ਮਰਦੀ ਹੈ।